ਕਰਵਾ ਗਿਆ ਸੁਨੇਹਾ, ਬੈਠੇ ਬੈਠੇ ਸਲਾਹ ਬਣ ਗਈ ਕਿਤੇ ਜਾਣ ਦੀ, ਚਲੋ ਤੇ ਮੈਂ ਮਿਲਦੇ ਚੱਲਾਂ ਹਾਂ। ਘਰੇ ਤੇ ਤੁਸੀਂ ਪਹੁੰਚੋ, ਫੋਨ ਕਰਦੇ ਤੈਨੂੰ। ਤਿਆਰ ਆ ਤੂੰ? ਮੈਂ ਤਿਆਰ ਹਾਂ। ਚਲੋ ਠੀਕ ਆ, ਮੈਂ ਚੱਲਾਂ ਘਰ। ਓਕੇ, ਹੈ ਹੀ ਕੋਈ ਨਹੀਂ, ਤੁਸੀਂ ਹੁਣ ਤਿਆਰ ਹੁੰਦੇ ਪਏ? ਹਾਂ ਮੋਟੀ, ਕਿੱਥੇ ਦੀ ਸਲਾਹ ਬਣੀ ਫਿਰ ਜਾਣ ਦੀ? ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਤਲਨ ਸਾਹਿਬ। ਚਲੋ ਬੈਠੇ ਬੈਠੇ ਮੈਂ ਹਰਮਨ ਨੂੰ ਦੱਸਿਆ, ਮੈਂ ਕਿਹਾ ਵੀ ਘਰੋਂ ਫੋਨ ਆਇਆ ਜੀ, ਸਲਾਹ ਬਣਾ ਲਈ, ਕਹਿੰਦੇ ਵੀ ਸੰਡੇ ਹੈਗਾ ਅੱਜ ਕਿਤੇ ਜਾ ਆਈਏ, ਤੇ ਮੈਂ ਕਿਹਾ ਵੀ ਚੱਲ ਤੂੰ ਤਿਆਰ ਆ ਤੇ ਠੀਕ ਆ, ਫਿਰ ਮੈਂ ਕਿਹਾ ਤੈਨੂੰ ਫੋਨ ਕਰਦੇ ਆ ਜੀ ਘਰੇ, ਠੀਕ ਆ। ਨਾਲੇ ਆਪਾਂ ਸਮਾਨ ਥੋੜਾ ਜਿਹਾ ਸਮਾਨ ਲੈ ਕੇ ਆਉਣਾ ਆ, ਉਹ ਆਉਂਦੇ ਹੋਏ ਡੀ ਮਾਰਟ ਤੋਂ ਚੱਕਾਂਗੇ ਸਮਾਨ, ਪਰਚੀਆਂ ਲੈ ਲਈਆਂ ਮੈਂ। ਹਾਂ ਮੋਟੀ ਕਿੱਦਾਂ? ਹਾਂ ਹੁੰਦਾ ਖਾ, ਬਹੁਤ ਵਧੀਆ ਲੱਗਦੀ ਆ, ਤੂੰ ਵੀ ਸੋਹਣੀ ਲੱਗਦੀ ਆ, ਮੰਮੀ ਵੀ ਸੋਹਣੀ, ਤੁਸੀਂ ਵੀ ਇੱਦਾਂ ਕਹੋ। ਤਿੰਨੇ ਸੋਹਣੀਆਂ ਲੱਗਦੀਆਂ ਯਾਰ। ਹਾਂ ਚਲੋ ਠੀਕ ਆ ਜੀ, ਆਹੋ ਮੰਮੀ ਨੇ ਕਿਹਾ, ਸਹੀ ਗੱਲ ਆ। ਚਲ ਮੈਂ ਵੀ ਕੱਪੜੇ ਚੇਂਜ ਕਰ ਲਵਾਂ। ਹਾਂ ਸੇਮ ਸੇਮ, ਠੀਕ, ਮੈਂ ਵੀ ਕੱਪੜੇ ਚੇਂਜ ਕਰ ਲਵਾਂ। ਟਿੱਕੇ ਹੀ ਨੀ ਪੈਂਦੀ, ਟਿੱਕੇ ਹੀ ਨੀ ਪੈਂਦੀ। ਜਾਣਾ ਆ ਕਿ ਨਹੀਂ ਜਾਣਾ ਮੈਨੂੰ ਦੱਸ। ਉਹ ਪਈ ਇੱਕ, ਦੱਸ ਤੂੰ ਸਿਰ ਪਾਉਣਾ ਕੀ ਕਰਨਾ? ਆ ਗਈ, ਆ ਕਰਦੀ ਆ, ਆ ਕਰਦੀ ਸੀਗੀ, ਕੀ ਕਰਨ ਲੱਗੀ ਆ? ਨਹੀਂ ਨਹੀਂ ਆ ਪੱਲੂ ਨਾ ਕਰ ਪੁੱਤ, ਮਾਰ ਖਾਣੀ ਹੁਣ। ਪੱਲੂ ਲੇਟ ਹੋ ਜਾਣਾ ਬਹੁਤ, ਆਪਾਂ ਕਰਵਾ ਲਾ ਸਿਰ, ਲੇਟ ਹੋ ਜਾਣਾ ਪੱਲੂ ਆਪਾਂ। ਚੱਲ ਚੁੱਪ ਕਰਕੇ ਸਿਰ ਪਵਾ ਲਾ, ਕਰ ਲਈਏ, ਆ ਕੇ ਦੇ ਦੇਵੇ। ਕਹਿੰਦੇ ਆਇਆ ਕਹਿੰਦੇ ਸਿੱਧੂ, ਉਹਦੇ ਆਹੋ ਮੁੰਡਾ ਹੋਇਆ ਸਿੱਧੂ ਮੂਸੇ ਵਾਲੇ ਦੇ ਡੈਡੀ ਦੇ, ਆਹੋ ਡੈਡੀ ਦੇ, ਮੰਮੀ ਡੈਡੀ ਦੇ। ਚਲੋ ਵਧੀਆ ਹੋਇਆ ਬੱਚਾ ਆ ਗਿਆ ਇੱਕ, ਤੇ ਹਰਮਨ ਨੂੰ ਮੈਂ ਕਰਦਾ ਫੋਨ ਹੈ। ਚਲੋ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਤਾਂ। ਤੇ ਮੈਂ ਕਹਿੰਦਾ ਹਰਮਨ ਨੂੰ ਫੋਨ ਕਰਦਾ, ਤੇ ਚਲੋ ਨਿਕਲੋ, ਤਾਲੇ ਲੋਕ ਲੋਕ ਲਾਓ ਪੱਲੂ, ਚਲੋ ਬਈ ਚਲੀਏ, ਪਾਓ ਪਾਓ। ਹਾਂਜੀ ਹੋ ਗਏ ਤਿਆਰ, ਲਾਤੇ ਲੋਕ ਲੋਕ, ਚਲੋ ਆਜੋ ਫਿਰ ਮੈਂ ਗੱਡੀ ਸਟਾਰਟ ਕਰਦਾ। ਪਰ ਗੱਡੀ ਉਧਰ ਖੜੀ ਆ, ਗੇਟ ਪਾਰ ਕਰਕੇ ਹੋਸਪਿਟਲ ਦਾ ਬਾਹਰ ਹੀ ਖੜੀ ਕਰਦੀ ਸ਼ਾਮੇ, ਮੈਂ ਇੱਥੇ ਫਿਰ ਧੁੱਪੇ ਫਿਰ ਸੜ ਜਾਣਾ ਜੀ ਧੁੱਪੇ ਸਾਰਿਆਂ ਨੇ ਆਪਾਂ। ਹਾਂਜੀ ਚਲੀਏ, ਹਰਮਨ ਆ ਗਿਆ, ਆ ਗਿਆ। ਹਾਂ ਵੀ ਮਨਪ੍ਰੀਤ, ਹਾਂਜੀ ਚਲੀਏ, ਪਹਿਲੂ ਚਾਬੀ ਰੱਖ ਅੱਗੇ, ਚਲੋ ਮਿਲਦੇ ਪਹੁੰਚ ਗਏ ਉੱਥੇ। ਪਿੱਛੇ ਕਿੱਦਾਂ ਬੈਠੇ ਆ, ਪਿੱਛੇ ਕਿੱਦਾਂ ਬੈਠੇ, ਦੇਖ ਲੈ ਕਿੱਦਾਂ ਬੈਠੇ ਪਿੱਛੇ ਤਿੰਨੇ ਜਣੇ, ਹੁਣ ਪਿੱਛੇ ਫਿਰ ਹਰਮਨ ਦੀ ਆ ਜੀ। ਪਹੁੰਚ ਗਏ ਆ, ਰਸ਼ ਬਹੁਤ ਆ, ਲੰਗਰ ਹਾਲ ਚ ਪਹਿਲਾਂ ਪਹੁੰਚੇ ਆ। ਕੀ ਲੈ ਕੇ ਆਈ ਆ? ਪ੍ਰਸ਼ਾਦ, ਚੋਕਲੇਟ। ਚਲੋ ਲੰਗਰ ਲਓ ਪਹਿਲਾਂ, ਆਜੋ।
ਆਓ ਚੱਲੀਏ ਹੁਣ ਵਾਪਸ ਚੱਲੀਏ ਚਲੋ ਉਹ ਅੱਗੇ ਚੱਲ ਗਏ ਆ ਮੰਮੀ ਹੁਣੀ ਅਬ ਹੋ ਗਈ ਥੋੜੀ ਸੀ ਸ਼ੋਪਿੰਗ ਹਨਾ ਹੋਰ ਹੋਰ ਉਹਦੇ ਲਾਪੇ ਆ ਕੀ ਦੇਖਣ ਲੱਗੇ ਆ ਕੀ ਲੈਣਾ ਕੀ ਦੇਖਦੇ ਹੁਣ ਥੋੜੀ ਸ਼ੋਪਿੰਗ ਸ਼ੋਪਿੰਗ ਅੱਗੇ ਜਾ ਕੇ ਕਰਾਂਗੇ ਨਾ ਉੱਥੇ ਲੈਣੇ ਨਾ ਆਪਾਂ ਚਲੋ ਕਿਹੜੇ ਲੈਣੇ ਆਹ ਵਾਲੇ ਇੱਕੋ ਲੈਣਾ ਚੱਲ ਇੱਕ ਲੈ ਲਾ ਹੈ ਦੋ ਲੈ ਲਾ ਤੁਸੀਂ ਖਾਓ ਨੂਡਲ ਅਸੀਂ ਆਏ ਯਾਰ ਅੱਗੇ ਹੋ ਗਏ ਚੱਕ ਲਿਆਓ ਚੱਲ ਹਲਕੇ ਆ ਇਹ ਉਹ ਗਲਾਸ ਪੁੱਛ ਲਾ ਫੇ ਜਿਹੜੀ ਪਹਿਲਾਂ ਕਹਿੰਦੀ ਸੀ ਦੇਖ ਲਾ ਉਹ ਕਿੱਦਾਂ ਦੇ ਆ ਗਲਾਸ ਗਲਾਸ ਰੇਟ ਜ਼ਿਆਦਾ ਹੈ ਨੀ ਗੇ ਕੱਪ ਉਹਦੇ ਨਾਲ ਦੇ ਨਾ ਸਾਢੇ 300 ਦੇ ਗਲਾਸ ਬੁੜੀ ਕਿੱਦਾਂ ਕਿੱਦਾਂ ਦਾ ਲੱਗਦਾ ਨੂਡਲ ਖਾ ਕੇ ਹੁਣ ਤੁਸੀਂ ਖਾਣਾ ਕੁਛ ਹੈ ਜਾ ਜਾਓ ਕਿਹੜਾ ਲੈਣਾ ਆ ਕਹਿੰਦਾ ਅੱਗੋ ਗੇੜੀ ਮਾਰ ਗਏ ਆ ਸਮਝ ਨਹੀਂ ਆਉਂਦੀ ਮੈਨੂੰ ਜਿਹੜਾ ਦਿਲ ਕਰਦਾ ਲੈ ਲਾ ਫਟਾਫਟ ਜਿਹੜਾ ਦਿਲ ਕਰਦਾ ਲੈ ਲਾ ਪਾਲਾ ਮਨ ਵੀ ਕੱਪ ਇੱਕ ਉੱਧਰ ਵੀ ਹੈਗਾ ਆ ਜਾਓ ਉੱਧਰ ਦੇਖ ਲੈਂਦੇ ਆ ਉਹ ਪਏ ਆ ਆਹਦੇ ਪਏ ਆਹਦੇ ਸ਼ੇਪ ਥੋੜੀ ਹੋਰ ਹੈ ਨਾ ਦੇਖ ਲਾ ਹੁਣ ਹਾਂਜੀ ਕਿਹੜਾ ਲਿਆ ਆਉਂਦੇ ਇੱਥੇ ਆ ਪਹੁੰਚ ਗਏ ਆਪਾਂ ਤੇ ਚੱਲੀਏ ਹੁਣ ਵਾਪਸ ਰਸਤੇ ਚ ਲੈਣਾ ਥੋੜਾ ਸਮਾਨ ਫਿਰ ਹੁਣ ਉਹ ਲਵਾਂਗੇ ਤੇ ਫਿਰ ਘਰ ਨੂੰ ਆਪਣੇ ਲਓ ਜੀ ਹੁਣ ਖਾ ਰਹੇ ਆ ਕੁਲਫੀਆਂ ਉਹ ਕੋਈ ਨੀ ਮੋਹਰੇ ਮੈਂ ਸਭ ਦੇਖ ਕੇ ਚਲਾ ਲੈਣੀ ਟੈਨਸ਼ਨ ਨੀ ਹੈਗੀ ਤੇ ਤੂੰ ਕਿੱਥੇ ਆ ਤੂੰ ਨੀ ਆਈ ਵਿੱਚ ਇਹਦੇ ਤਾਂ ਡੀ ਮਾਰਟ ਪਹੁੰਚ ਗਏ ਆ ਪਾਰਕਿੰਗ ਚ ਉਹ ਪਤਾ ਨੀ ਕੀ ਕਰਨ ਲੱਗ ਪਏ ਆ ਕੀ ਕਰਨ ਲੱਗ ਪਏ ਚਲੋ ਠੀਕ ਬਾਅਦ ਦੇਖਾ ਘਰ ਜਾ ਕੇ ਹੁਣ ਘਰ ਜਾ ਕੇ ਦੇਖਾਂਗੇ ਚਲੋ ਆਓ ਚੱਲੀਏ ਪਹਿਲਾਂ ਬਹੁਤ ਰਸ਼ ਆ ਯਾਰ ਅੱਜ ਵੀ ਇੱਥੇ ਦਾ ਬਿੱਲ ਕਰਾਉਣ ਲਈ ਖੜਾ ਸ਼ਾਹ ਘਟਾ ਰਸ਼ ਬਹੁਤ ਜ਼ਿਆਦਾ ਆ ਲਓ ਜੀ ਪਹੁੰਚ ਗਏ ਆ ਘਰੇ ਤੇ ਸਮਾਨ ਦੇਖੋ ਕਿੱਦਾਂ ਚੱਕਿਆ ਹੋਇਆ ਸਾਰਿਆਂ ਨੇ ਆਹ ਦੇਖੋ ਕਿੱਦਾਂ ਸਮਾਨ ਚੱਕਿਆ ਹੋਇਆ ਸਾਰਿਆਂ ਨੇ ਚਲੋ ਰੱਖੋ ਆਹ ਫੜ ਮੇਰੇ ਕੋਲ ਵੀ ਹਰਮਨ ਇਹਨੇ ਚੀਨੀ ਭਰੀ ਆ
ਫੜ ਨਹੀਂ ਨਹੀਂ ਪਲਕ ਮੈਂ ਕਿਹਾ ਫਿਰ ਬਾਈ ਚਲ ਕਿਤੇ ਚਲੋ ਰੱਖੋ ਜੀ ਓਕੇ ਚਲੋ ਇੱਥੇ ਨਹੀਂ ਐਂਡ ਨਹੀਂ ਕਰਨਾ ਹਜੇ ਹਜੇ ਆਪਾਂ ਹੋਰ ਥੋੜਾ ਵੱਡਾ ਕਰਾਂਗੇ ਬਲੌਗ ਰਿੰਗ ਦਿਖਾ ਦੇ ਹਾਂ ਚਲੋ ਵਧੀਆ ਜੀ ਲਿਮਕਾ ਦੀ ਬੋਤਲ ਕੋਕ ਇੱਕ ਪੈਨ ਹੋਲਡਰ ਸੌਸ ਚੀਨੀ ਲੈਣੀ ਸੀ ਸਾਬਣ ਤੇ ਤੂੰ ਆ ਇੱਕ ਮੂਸੇ ਵਾਲੇ ਦਾ ਬਾਈ ਦਾ ਸਟਿੱਕਰ ਤੇ ਬਸ ਬਾਕੀ ਰਜਿਸਟਰ ਤੋਂ ਆ ਛੋਟਾ ਸਿੱਧੂ ਆ ਗਿਆ ਇਸੇ ਬਲੌਗ ਚ ਪਹਿਲਾਂ ਦਿਖਾਇਆ ਆ ਹਾਂ ਇਸੇ ਬਲੌਗ ਚ ਦਿਖਾਇਆ ਮੈਂ ਘਰ ਆਇਆ ਨਾ ਮੰਮਾ ਦੇਖਣ ਡੀ ਸੀ ਵੀਡੀਓ ਤੇ ਫਿਰ ਅਸੀਂ ਦਿਖਾਈ ਸੀ ਉਹ ਛੋਟਾ ਸਿੱਧੂ ਵੀ ਆ ਗਿਆ ਵਾਪਸ ਸਾਨੂੰ ਬੜੀ ਖੁਸ਼ੀ ਆ ਵੀ ਆ ਦੇਖ ਲੈ ਟ੍ਰੈਂਡਿੰਗ ਤੇ ਚੱਲਣ ਦਾ ਹਾਂ ਛੋਟੇ ਸਿੱਧੂ ਸਾਹਿਬ ਚਲੋ ਮੈਂ ਚੱਲਦਾ ਦੁਕਾਨੇ ਹੈ ਚਲੋ ਮੈਂ ਚੱਲਣਾ ਦੁਕਾਨੇ ਹੁਣ ਮਿਲਦਾ ਬਾਅਦ ਚ ਫਿਰ ਮੈਂ ਕਿੱਦਾਂ ਦੀ ਲੱਗੀ ਆ ਨਵੀਂ ਆਈ ਸੀ ਚੋਕਲੇਟ ਮੈਂ ਪਹਿਲੀ ਵਾਰੀ ਦੇਖੀ ਸੀ ਇਹ ਓਰੀਓ ਦਿਖਾ ਦਿਖਾ ਸਵਾਲ ਕੇਸ ਦੇਖ ਸਵਾਦ ਆ ਯਾਰ ਨਵੀਂ ਖਾ ਲਾ ਬਾਕੀ ਆਹੋ ਅੱਜ ਆਹੋ ਕਾਫੀ ਆ ਗਿਆ ਆਪਾਂ ਹੁਣ ਇੱਥੇ ਆ ਲੈ ਵੀ ਅੱਜ ਸਾਡੇ ਘਰ ਆਈ ਪਈ ਆ ਇਹ ਜਦੋਂ ਦੇ ਦਿਲ ਕਰਦਾ ਮੂੰਹ ਚੱਕ ਕੇ ਆ ਜਾਂਦੀ ਆ ਨਹੀਂ ਮੈਂ ਵੈਸੇ ਵੈਸੇ ਗੱਲ ਕਰਦਾ ਤੇਰਾ ਆਪਣਾ ਘਰ ਜਦੋਂ ਮਰਜ਼ੀ ਆ ਵੈਸੇ ਗੱਲ ਕਰਦਾ ਮੂੰਹ ਚੱਕ ਜਦੋਂ ਦਿਲ ਕਰਦਾ ਉਦੋਂ ਆ ਜਾਂਦੀ ਆ ਅਸੀਂ ਪਤਾ ਕੀ ਗੱਲ ਆ ਦੇਖੋ ਬਲੌਗ ਸਾਡਾ ਬਣਿਆ ਪਿਆ ਸੀ ਇੱਕ ਵਾਰੀ ਬਲੌਗ ਦਾ ਐਂਡ ਕਰਨ ਲੱਗੇ ਸੀਗੇ ਮੈਂ ਕਿਹਾ ਚੱਲ ਹੁਣ ਐਂਡ ਤੇਰੇ ਆਏ ਤੇ ਕਰ ਦਈਏ ਤੇ ਆਪਾਂ ਇੱਥੇ ਕਰਦੇ ਬਲੌਗ ਦਾ ਐਂਡ ਹੁਣ ਮਿਲਦੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ